ਵਾਲੇਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਸ਼ਾਹਿਦ ਸ਼ਬੀਰ, ਹਿਸਟੋਰੀਅਨ। ਤਾਰੀਖ ਦੇ ਅਨਫੋਲਡਡ ਪੰਨੇ, 3 ਸਾਲ ਪਹਿਲੇ ਤੁਹਾਡੀ ਖਿਦਮਤ 'ਚ ਹਾਜ਼ਰ ਹੋਇਆ ਸੀ ਮੈਂ ਮੁੰਡੇ ਹਾਈ ਸਕੂਲ ਤੋਂ। ਕੰਪੀਟੀਸ਼ਨ ਸੀ ਉਸ ਵਕਤ 7 ਪਿੰਡਾਂ ਦਾ, ਜਿਹੜਾ ਕਿ ਮੈਂ ਕਹਾਂਗਾ ਕਿ ਇਸ ਪਿੰਡ ਵਾਲਿਆਂ ਦੀ ਖੁਸ਼ਕਿਸਮਤੀ ਸੀ ਕਿ ਪ੍ਰੀ ਪਾਰਟੀਸ਼ਨ ਜਦੋਂ ਕੁਰਾ ਨਿਕਲਦਾ ਅਤੇ ਇਸ ਸਕੂਲ ਦੇ ਮੁਤਲਕ ਨਿਕਲਦਾ ਕਿ ਹਾਈ ਜਿਹੜਾ ਸਕੂਲ ਹੈ ਉਹ ਮੁੰਡੇ ਵਿੱਚ ਬਣੇਗਾ, ਜਦਕਿ ਉਸ ਵੇਲੇ ਅਗਰ ਦੇਖਿਆ ਜਾਏ ਤਾਂ ਆਬਾਦੀ ਮੁੰਡੇ ਦੀ ਘੱਟ ਸੀ। ਲੇਕਿਨ ਕਹਿ ਲਓ ਤੁਸੀਂ ਕਿ ਚਕਵਾਲ ਦੇ ਨਜ਼ਦੀਕ ਵੀ ਸੀ ਔਰ ਇੱਥੇ ਦੇ ਬਹੁਤ ਹੀ ਨਾਮਵਰ ਜਿਹੜੇ ਲੋਕ ਸਨ ਪੁਰਾਣੇ, ਉਹਨਾਂ ਨੇ ਇੱਥੇ ਜਿਹੜੀ ਸੇਵਾ ਸੀ ਉਹ ਖਾਲਸਾ ਸਕੂਲ ਦੀ, ਜਾਂ ਕਿ ਕਹਿ ਲਓ ਕਿ ਹੀਰਾ ਸਿੰਘ ਖਾਲਸਾ ਹਾਈ ਸਕੂਲ ਦੇ ਮੁਤਲਕ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਵੀ ਅਸੀਂ ਤੁਹਾਨੂੰ 100 ਸਾਲਾਂ ਤਕਰੀਬਨ, ਅਨਫੋਰਚੁਨੇਟਲੀ ਮੈਂ ਥੋੜ੍ਹਾ ਜਿੰਨਾ ਲੇਟ ਹੋ ਗਿਆ ਔਰ ਤਕਰੀਬਨ ਪਹਿਲੇ ਖਤਮ ਹੋ ਚੁੱਕੀਆਂ, ਅਤੇ ਗੱਲ ਕਰਦੇ ਹਾਂ ਅਸੀਂ ਕੋਹਲੀ ਸਾਹਿਬ ਪਹੁੰਚੇ ਨੇ ਦਿੱਲੀ ਤੋਂ ਔਰ ਕਿਸ ਤਰ੍ਹਾਂ ਦੀਆਂ ਯਾਦਾਂ ਲੈ ਕੇ ਆਏ ਨੇ 3 ਸਾਲ ਪਹਿਲੇ ਜਦੋਂ ਇਹਨਾਂ ਨੂੰ ਪੁਰਖਾਂ ਦੇ ਸਕੂਲ ਦੀ, ਪੁਰਖਾਂ ਦੇ ਹੋਸਪਿਟਲ ਦੀ ਇੱਕ ਇੱਕ ਜਗ੍ਹਾ ਦੀ ਵੀਡੀਓ ਜਦੋਂ ਇਹਨਾਂ ਨੂੰ ਦਿਖਾਈ ਸੀ ਅਤੇ ਕਾਫੀ ਰਾਤ ਦੇਰ ਤੱਕ ਸਾਡੀ ਗੱਲ ਹੁੰਦੀ ਰਹੀ ਇਸ ਟੋਪਿਕ ਦੇ ਉੱਤੇ, ਅਤੇ ਕੋਹਲੀ ਸਾਹਿਬ ਨਾਲ ਵੀ ਕਹਿੰਦੇ ਹੋਗੇ ਜੀ ਕੀ ਹਾਲ ਹੈ ਜੀ, ਕੋਹਲੀ ਸਾਹਿਬ ਕੈਸਾ ਲੱਗਾ? ਬਹੁਤ ਹੀ ਖੁਸ਼ ਹੋ, ਬਹੁਤ ਹੀ ਇਮੋਸ਼ਨਲ ਹੋ ਗਏ, ਇਤਨਾ ਵਧੀਆ ਵੈਲਕਮ ਤੱਕ ਕਦੀ ਜ਼ਿੰਦਗੀ 'ਚ ਕਦੇ ਨਹੀਂ ਮਿਲਿਆ, ਸਾਰਿਆਂ ਦਾ ਪਿਆਰ ਦੇਖ ਕੇ। ਸੰਤ ਸਿੰਘ ਖਾਲਸਾ ਹਾਈ ਸਕੂਲ ਵੀ ਇਹਨਾਂ ਦੇ ਵੱਡਿਆਂ ਨੇ, ਜਿਹੜਾ ਕਿ 2014 ਦੇ ਵਿੱਚ ਮੈਂ ਐਕਸਪਲੋਰ ਕੀਤਾ ਔਰ ਵਰਲਡ ਲੈਵਲ 'ਤੇ ਲੈ ਕੇ ਆਇਆ ਹੁਣ ਮੈਂ ਹਾਈ ਸਕੂਲ ਨੰਬਰ ਕਹਿ ਲਓ ਤੁਸੀਂ 1, ਜਿਹੜਾ ਕਿ ਸਾਹਮਣੇ ਹੈ ਲਾਰੀ ਅੱਡੇ ਦੇ ਚਕਵਾਲ ਦੇ, ਔਰ ਇੱਥੇ ਤੱਕ ਪਹੁੰਚਣਾ ਸ਼ਾਇਦ ਮੁਸ਼ਕਿਲ ਨਾ ਹੁੰਦਾ ਜੇ ਅਗਰ ਖੋਖਰਨ ਬਰਾਦਰੀ ਜਿਹੜੀ ਹੈ ਉਹ ਰਾਬਤਾ ਨਾ ਕਰਦੀ ਔਰ ਆਪਣੇ ਫੁੱਟ ਸਟੈਪਸ ਆਪਣੇ ਫੋਰ ਫਾਦਰਸ ਦੇ ਮੁਤਲਕ ਗੱਲ ਨਾ ਕਰਦੇ। ਅਤੇ ਕੀ ਕੁਛ ਥੋੜ੍ਹਾ ਜਿੰਨਾ ਤੁਸੀਂ, ਮੈਂ ਕਹਾਂਗਾ ਕਿ ਬਿਹਤਰ ਹੋਏਗਾ ਕਿ ਤੁਸੀਂ ਖੁਦ ਦੱਸੋ ਇਹ ਮੈਸੇਜ ਔਰ ਖੁਦ ਥੋੜ੍ਹਾ ਜਿੰਨਾ ਇਹਦੀ ਹਿਸਟਰੀ ਦੇ ਉੱਤੇ ਚਾਨਣ ਪਾਓ ਤਾਂ ਕਿ ਬਾਕੀ ਲੋਕ ਵੀ ਜਿਹੜੀਆਂ ਸੰਗਤਾਂ ਨੇ ਅੱਜ ਉਹ ਹਸਤੀ ਨੂੰ ਦੇਖ ਲੈਣ ਕਿ ਜਿਨ੍ਹਾਂ ਦੇ ਗ੍ਰੈਂਡਸਨ ਜਿਹੜੇ ਨੇ ਇੱਥੇ ਪਹੁੰਚੇ ਨੇ। ਜਿਸ ਤਰ੍ਹਾਂ ਸੰਤ ਸਿੰਘ ਖਾਲਸਾ ਹਾਈ ਸਕੂਲ ਦੇ ਵਿੱਚ ਵੀ ਦੁਬਾਰਾ ਤੋਂ ਨੀਂਹ ਪੱਥਰ ਰੱਖਿਆ ਗਿਆ ਉਹਨਾਂ ਦੀ 3rd ਜਨਰੇਸ਼ਨ ਤੋਂ, ਮੈਂ ਕਹਾਂਗਾ ਕਿ ਆਈ ਐਮ ਵੈਰੀ ਲੱਕੀ ਵਨ ਕਿ ਅਗਰ ਇਹ ਚੀਜ਼ਾਂ ਹਾਈਲਾਈਟ ਕਰਦਿਆਂ ਕਰਦਿਆਂ ਤੁਹਾਡੇ ਤੱਕ ਪਹੁੰਚਦੀਆਂ ਨੇ ਤਾਂ ਫਿਰ ਕੁਛ ਮੈਸੇਜ ਐਸੇ ਨੇ ਪਿਆਰ ਮੁਹੱਬਤਾਂ ਦੇ, ਮੈਂ ਕਹਾਂਗਾ ਕਿ ਉਹ ਬਹੁਤ ਉੱਤੋਂ ਦੀ ਸ਼ੁਰੂ ਹੁੰਦੇ ਨੇ, ਇਹ ਉੱਪਰ ਵਾਲੇ ਦੀ ਮਿਹਰਬਾਨੀ ਹੈ, ਇਨਸਾਨ ਦੇ ਵਾਸਤੇ ਗੱਲ ਨਹੀਂ ਹੁੰਦੀ। ਪਲੀਜ਼ ਚੇਤ ਸਿੰਘ, ਮੇਰੇ ਦਾਦਾ ਜੀ ਨੇ ਰਾਮ ਤੋਂ ਆਏ, ਉਹਨਾਂ ਨੇ ਦੇਖਿਆ ਇਸ ਇਲਾਕੇ ਵਿੱਚ ਤਾਲੀਮ ਦੀ ਕੁਛ ਕਮੀ ਹੈ ਔਰ ਚਾਹੁੰਦੇ ਸੀ ਕਿ ਇਹ ਡਿਵੈਲਪ ਹੋਵੇ, ਕਿਉਂਕਿ ਉਹ ਬਾਹਰ ਘੁੰਮੇ ਸਨ, ਉਹਨਾਂ ਨੇ ਬਾਹਰ ਬਹੁਤ ਜਗ੍ਹਾ 'ਤੇ ਟਰੈਵਲ ਕੀਤਾ, ਉਹਨਾਂ ਨੂੰ ਫੀਲ ਸੀ ਕਿ ਤਾਲੀਮ ਹੀ ਹੈ ਜਿਹੜੀ ਅੱਗੇ ਲੈ ਜਾ ਸਕਦੀ ਹੈ ਆਪਣੀ ਕੌਮ ਨੂੰ, ਔਰ ਉਹਨਾਂ ਨੇ ਇਸ ਪਾਸੇ ਧਿਆਨ ਦਿੱਤਾ। ਪਹਿਲੇ 1910 ਵਿੱਚ ਚਕਵਾਲ SS ਖਾਲਸਾ ਸੀਨੀਅਰ ਖਾਲਸਾ ਸਕੂਲ ਸਟਾਰਟ ਹੋਇਆ ਔਰ 1918 ਵਿੱਚ ਇੱਥੇ ਪ੍ਰਾਇਮਰੀ ਸਕੂਲ ਛੋਟਾ ਪਿੰਡ ਸੀ ਇੱਥੇ ਸਟਾਰਟ ਹੋਇਆ। ਉਸ ਤੋਂ ਬਾਅਦ 1923 ਵਿੱਚ ਬਿਲਡਿੰਗ ਬਣੀ ਔਰ ਮਿਡਲ ਸਕੂਲ ਬਣ ਗਿਆ ਔਰ 1945-46 ਦੇ ਦਰਮਿਆਨ ਇਸ ਨੂੰ ਹਾਈ ਸਕੂਲ ਦਾ ਦਰਜਾ ਦਿੱਤਾ ਗਿਆ ਔਰ ਉਹ ਜਿੰਨਾ ਇਸ ਤਰ੍ਹਾਂ ਸ਼ਬੀਰ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਕਿ 5-4 ਸਕੂਲਾਂ ਦਾ ਕੰਪਟੀਸ਼ਨ ਸੀ ਕਿ ਕਿਹਨੂੰ ਹਾਈ ਸਕੂਲ ਮਿਲੇਗਾ, ਇਹ ਤਾਂ ਚੇਤ ਸਿੰਘ ਦਾ ਜਜ਼ਬਾ, ਉਹਨਾਂ ਦੀ ਡਿਟਰਮੀਨੇਸ਼ਨ, ਉਹਨਾਂ ਨੇ ਠਾਣ ਲਿਆ ਸੀ ਕਿ ਮੈਂ ਇਹਨੂੰ ਹਾਈ ਸਕੂਲ ਬਣਾਉਣਾ ਵੀ ਹੈ, ਅਤੇ ਉਹਨਾਂ ਨੇ ਬਣਾਇਆ ਔਰ ਇੱਕ ਵਿਲੇਜ ਵਿੱਚ ਵੀ ਉਹਨਾਂ ਨੇ ਬੋਰਡਿੰਗ ਸਕੂਲ ਸਟਾਰਟ ਕੀਤਾ ਜੋ ਬੜੀ ਰੇਅਰ ਸੀ, ਵਿਲੇਜ ਕੋਈ ਬੋਰਡਿੰਗ ਸਕੂਲ ਨਹੀਂ ਹੁੰਦਾ। ਬਿਲਕੁਲ, ਚਕਵਾਲ ਵੱਡੇ ਚਕਵਾਲ ਤਹਿਸੀਲ ਸੀ, ਉੱਥੇ ਬੋਰਡਿੰਗ ਸਕੂਲ ਵੀ ਉਹਨਾਂ ਨੇ ਬਣਾਇਆ, ਮਗਰ ਹੋਰ ਕਈ ਸਕੂਲਾਂ 'ਚ ਬੋਰਡਿੰਗ ਸਨ, ਮਗਰ ਵਿਲੇਜ ਬੋਰਡਿੰਗ ਸਕੂਲ ਉਹਨਾਂ ਨੇ ਕਨਸੈਪਟ ਇੱਥੇ ਸ਼ੁਰੂ ਕੀਤਾ ਤਾਂ ਕਿ ਹਾਈ ਸਕੂਲ ਇਹ ਹੀ ਬਣ ਗਿਆ ਅਤੇ ਬਾਕੀ ਬੱਚੇ ਵੀ ਹੁਣ ਇੱਧਰ ਹੀ ਆ ਪੜ੍ਹਾ। ਬਹੁਤ ਜ਼ਿਆਦਾ ਸਾਰੇ ਨਾਮ ਚਕਵਾਲ ਦੇ ਜਿਹੜੇ ਨੇ ਐਸੇ ਜਿਹੜੇ ਨੇ ਜੁੜੇ ਹੋਏ ਨੇ ਉਹ ਨੇ ਮੁੰਡੇ ਤੋਂ ਔਰ ਉਹਨਾਂ ਨੇ ਬਹੁਤ ਜ਼ਿਆਦਾ ਸਾਰਾ ਨਾਮ ਪੈਦਾ ਕੀਤਾ ਐਸੇ ਹੀ ਇੰਸਟੀਟਿਊਟ ਤੋਂ ਪੜ੍ਹ ਕੇ। ਦੁਨੀਆਂ ਦੇ ਵਿੱਚ ਤੁਸੀਂ ਉਸਤਾਦਾਂ ਲਈ ਬੜਾ ਬੜਾ ਪਿਆਰ ਦੇਖਿਆ ਹੋਏਗਾ, ਆਪਣੇ ਉਸਤਾਦ ਦੇ ਨਾਲ ਆਪਣੇ ਟੀਚਰ ਦੀ ਰਿਸਪੈਕਟ ਜਿਹੜੀ ਹੈ ਬੜੀ ਬੜੀ ਦੇਖੀ ਹੋਏਗੀ, ਲੇਕਿਨ ਮੈਂ ਕਹਾਂਗਾ ਕਿ ਦੋ ਸ਼ਾਗਿਰਦ ਜਿਹੜੇ ਨੇ ਉਹਨਾਂ ਨੇ ਦੁਨੀਆ ਜਿਹੜੀ ਹੈ ਕਦੀ ਨਹੀਂ ਭੁੱਲੇਗੀ ਪੰਜਾਬੀ ਹਿਸਟਰੀ ਦੇ ਵਿੱਚ, ਜਿਸ ਤਰ੍ਹਾਂ ਕਿ ਜਿਸ ਕਾਰਨ ਕਿ ਮੈਂ ਨੌਰਥ ਵੈਸਟ ਪੰਜਾਬ ਨੂੰ ਹਮੇਸ਼ਾ ਹਾਈਲਾਈਟ ਕਰਨਾ ਵਾਂ ਕਿਉਂਕਿ ਮੈਂ ਇਸ ਜਗ੍ਹਾ ਦੇ ਉੱਤੇ ਮੌਜੂਦ ਹਾਂ, ਅਤੇ ਦੋ ਸ਼ਾਗਿਰਦਾਂ ਨੇ ਜਦੋਂ ਆਪਣੇ ਜਿਨ੍ਹਾਂ ਨੇ SS ਖਾਲਸਾ ਸਕੂਲ ਦੀ ਗੱਲ ਕੀਤੀ, ਸੰਤ ਸਿੰਘ ਖਾਲਸਾ ਹਾਈ ਸਕੂਲ ਦੀ ਗੱਲ ਹੋ ਰਹੀ ਹੈ ਚਕਵਾਲ ਦੀ, ਕਿ ਆਪਣੇ ਉਸਤਾਦ ਦੇ ਪਿਆਰ ਦੇ ਵਿੱਚ ਕਿ ਕੋਈ ਬੰਦਾ ਮੈਂ ਨਹੀਂ ਦੇਖਿਆ, ਮੈਂ ਨਹੀਂ ਤਾਰੀਖ ਦੇ ਵਿੱਚ ਪੜ੍ਹਿਆ, ਕਿਉਂਕਿ ਤਾਰੀਖ ਦੇ ਪੰਨੇ ਜਿਹੜੇ ਨੇ ਜਦੋਂ ਦੀ ਦੁਨੀਆ ਸ਼ੁਰੂ ਹੁੰਦੀ ਹੈ ਔਰ ਹੁਣ ਤੱਕ ਜਿਹੜੇ ਨੇ
ਹਰ ਗੁਜ਼ਰਦਾ ਲਮਹਾ ਇੱਕ ਇੱਕ ਪਲ ਜਿਹੜਾ ਉਹ ਤਵਾਰੀਖ ਬਣਦਾ ਜਾਂਦਾ ਲੇਕਿਨ ਪੰਜਾਬੀ ਹਿਸਟਰੀ ਦੇ ਵਿੱਚ ਕਿਤੇ ਵੀ ਕੋਈ ਐਸਾ ਮੁਕਾਮ ਨਜ਼ਰ ਨਹੀਂ ਆਉਂਦਾ ਤੁਹਾਨੂੰ ਕਿ ਉਹਨਾਂ ਦੇ ਸ਼ਾਗਿਰਦ ਜਿਹੜੇ ਨੇ ਉਸਤਾਦਾਂ ਦੇ ਸ਼ਾਗਿਰਦ ਹੈੱਡ ਮਾਸਟਰ ਦੇ ਨਾਲ ਆਪਣੇ ਹੈੱਡ ਮਾਸਟਰ ਦੇ ਨਾਮ ਦੇ ਉੱਤੇ ਹੈੱਡ ਮਾਸਟਰ ਦੇ ਨਾਮ ਦੇ ਉੱਤੇ ਸਕੂਲ ਕਾਇਮ ਕਰ ਦਿੱਤਾ ਜਾਂਦਾ ਅਤੇ ਮੈਂ ਕਹਾਂਗਾ ਕਿ ਰੋਜ਼ੇ ਮੈਂ ਕਹਾਂਗਾ ਅਬਦ ਤੱਕ ਐਸੇ ਜਜ਼ਬੇ ਨੂੰ ਮੇਰਾ ਸਲਾਮ ਹੈ ਸੈਲੂਟ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਐਸੇ ਕੰਮ ਕਰਦੇ ਨੇ। ਤੁਸੀਂ ਹੁਣ ਜਿਹੜੇ 7 ਸਾਲਾਂ ਤਕਰੀਬਾਤ ਜਿਹੜੀਆਂ 1 ਸੈਂਚਰੀ ਹੋ ਗਈ ਜੀ ਸਕੂਲ ਨੂੰ ਤਕਰੀਬਨ 2 ਮਹੀਨੇ ਪਹਿਲੇ, ਗਰਮੀ ਬਹੁਤ ਜ਼ਿਆਦਾ ਸੀ ਸ਼ਾਇਦ ਇਸ ਵਾਸਤੇ ਜਿਹੜਾ ਇਹਨਾਂ 2 ਮਹੀਨੇ ਡਿਲੇ ਕੀਤਾ ਗਿਆ ਇਸ ਪ੍ਰੋਗਰਾਮ ਨੂੰ, ਕੈਸਾ ਫੀਲ ਕਰਦੇ ਹੋ ਕਿ ਤੁਹਾਡੇ ਪੁਰਖਾਂ ਨੇ 100 ਸਾਲ ਪਹਿਲੇ ਇਸ ਇੰਸਟੀਚਿਊਟ ਦੀ ਬੇਸ ਰੱਖੀ ਸੀ, ਬੁਨਿਆਦ ਰੱਖੀ ਸੀ, ਜਿੱਥੋਂ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਪੜ੍ਹ ਕੇ ਬੜੀ ਅੱਛੀ ਅੱਛੀ ਪੋਸਟਾਂ ਦੇ ਉੱਤੇ ਪਾਕਿਸਤਾਨ 'ਚ ਲੱਗੇ ਹੋਏ ਨੇ। ਅਤੇ ਮੈਂ ਇੱਕ ਸਟੂਡੈਂਟ ਕੋਲੋਂ ਤੋਂ ਮੇਰਾ ਜਿਹਨਾਂ ਨੇ ਮਿਡਲ ਕੀਤੀ ਸੀ ਇੱਥੋਂ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਸੀ ਅਤੇ ਉਹ ਰੋ ਵੀ ਪਏ ਸਨ ਔਰ ਉਹ ਦੱਸ ਰਹੇ ਸੀ ਕਿ ਅਗਰ ਇੰਸਟੀਚਿਊਟ ਨਾ ਹੁੰਦਾ ਤਾਂ ਮੈਂ ਹੀ ਨਾ ਹੁੰਦਾ, ਮੈਂ ਰਿਟਾਇਰਡ ਸੂਬੇਦਾਰ ਨਾ ਕਹਿਲਾਂਦਾ ਕਿਉਂਕਿ ਮੇਰੀ ਅਗਰ ਐਜੂਕੇਸ਼ਨ ਨਾ ਹੁੰਦੀ ਤਾਂ ਮੈਂ ਕਿਸ ਤਰੀਕੇ ਨਾਲ ਪੜ੍ਹ ਸਕਦਾ। ਗੱਲ ਤਾਂ ਠੀਕ ਹੈ, ਬੇਸਿਕ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕਿ ਇਸ ਵੇਲੇ ਹਮੇਸ਼ਾ ਹੀ ਜਦੋਂ ਜ਼ੋਰ ਦਿੱਤਾ ਜਾਂਦਾ ਕਿ ਐਜੂਕੇਸ਼ਨ ਦੇ ਮੁਤਲਿਕ, ਤਾਲੀਮ ਦੇ ਮੁਤਲਿਕ, ਕਿ ਸਾਨੂੰ ਤਾਲੀਮ ਦੀ ਬਹੁਤ ਜ਼ਿਆਦਾ ਲੋੜ ਹੈ, ਖਾਸ ਕਰਕੇ ਪਾਕਿਸਤਾਨ ਦੇ ਵਿੱਚ ਜਿਹੜੇ 9 ਕਰੋੜ ਪੰਜਾਬੀ ਬੈਠੇ ਹੋਏ ਨੇ। ਅਫਸੋਸ ਨਾਲ ਕਹਾਂਗਾ ਕਿ ਤਾਲੀਮ ਦੇ ਮੁਤਲਿਕ ਜ਼ਿਆਦਾ ਠੀਕ ਮਜ਼ਦੂਰੀ ਵੱਲ ਧਿਆਨ ਜ਼ਿਆਦਾ, ਬੱਚਿਆਂ ਦੀ ਪੜ੍ਹਾਈ ਵੱਲ ਘੱਟ। ਉਸ ਵੇਲੇ ਵੀ 100 ਸਾਲ ਪਹਿਲੇ ਬੰਦੇ ਦੇ ਜਜ਼ਬੇ ਨੂੰ ਸੈਲੂਟ ਹੈ ਕਿ ਜਿਨ੍ਹਾਂ ਨੇ ਆਪਣੇ ਉਸਤਾਦ ਦੇ ਨਾਮ ਦੇ ਉੱਤੇ ਫਿਰ ਆਪਣੇ ਪਿੰਡ ਦੇ ਵਿੱਚ, ਕਿਆ ਬਾਤ ਹੈ, ਇੱਕ ਮੈਡੀਕਲ ਇੰਸਟੀਟਿਊਟ ਇੱਥੇ ਛੋਟਾ ਜਿਹਾ ਹੋਸਪਿਟਲ ਉਹਨਾਂ ਨੇ ਆਪਣੇ ਵੱਡੇ ਦੋ ਭਰਾਵਾਂ ਦੇ ਨਾਂ ਸਾਜਵਾਲਾ ਸਿੰਘ ਔਰ ਸਿੰਘ ਦੀ ਯਾਦ ਹੈ ਔਰ ਮਦਰ ਦੇ ਨਾਮ ਦੇ ਤੇ ਫੀਮੇਲ ਵਾਰਡ ਅੰਦਰ ਬਾਅਦ ਵਿੱਚ ਉਹਨਾਂ ਨੇ ਫਿਰ ਅੰਦਰ ਫੀਮੇਲ ਵਾਰਡ ਬਣਾਇਆ ਆਪਣੀ ਵਾਈਫ ਦੇ ਨਾਮ ਤੇ, ਸਵਰਨ ਕੌਰ ਦੇ ਨਾਮ ਤੇ ਜੀ ਬਿਲਕੁਲ। ਉਹਨਾਂ ਨੇ ਕਾਫੀ ਇਸ ਨੂੰ ਡਿਵੈਲਪ ਕਰ ਰਿਹਾ ਔਰ ਉਹਨਾਂ ਨੇ ਤਾਂ ਇਮਾਰਤ ਬਣਾਈ, ਮਗਰ ਮੈਂ ਕਹਿੰਦਾ ਜੋ ਇੱਥੋਂ ਦੇ ਹੈੱਡਮਾਸਟਰ ਜਿਹੜੇ ਪਾਸ ਵਿੱਚ ਵੀ ਹਨ ਜਿਹਨਾਂ ਉਹਨਾਂ ਨੇ ਇਸ ਅੱਜ ਅਗਰ 100 ਸਾਲ ਮੁਕੰਮਲ ਹੋਏ ਦਾ ਨਾਂ ਹੈ ਤਾਂ ਉਹਨਾਂ ਦਾ ਸ਼ੇਅਰ ਜ਼ਿਆਦਾ ਹੈ। ਮੈਂ ਕਹਿੰਦਾ ਉਹਨਾਂ ਨੇ ਜੋ ਇੱਥੋਂ ਦੀ ਪੜ੍ਹਾਈ ਅੱਛੇ ਨੇ, ਰਿਕਾਰਡ ਤੋੜੇ ਨੇ, ਹਰ ਸਾਲ ਮੈਰਿਟ ਲਿਸਟ ਵਿੱਚ ਤੋਂ ਆਪਣੇ ਪੂਰੇ ਡਿਸਟ੍ਰਿਕਟ ਵਿੱਚ ਟੋਪ 'ਤੇ ਆ ਰਹੇ ਨੇ, ਉਹ ਸਿਰਫ ਸਾਡੇ ਹੈੱਡਮਾਸਟਰ ਟੀਚਰਸ ਦਾ ਜੋ ਹੈ। ਭੈਣ ਜੀ ਤੁਸੀਂ ਵੀ ਆਓ ਨਾ, ਤੁਹਾਨੂੰ ਤੁਹਾਡੀ ਵੈਡਿੰਗ ਐਨਵਰਸਰੀ ਦੀ ਅੱਜ ਬਹੁਤ ਬਹੁਤ ਮੁਬਾਰਕ ਹੋਏ ਕਿ ਅੱਜ 100 ਸਾਲਾਂ ਤਕਰੀਬਾਤ ਦੇ ਉੱਤੇ ਤੁਹਾਨੂੰ ਤੁਹਾਡੀ ਵੈਡਿੰਗ ਐਨਵਰਸਰੀ ਬਹੁਤ ਬਹੁਤ ਮੁਬਾਰਕ ਹੋਏ ਤੁਹਾਨੂੰ ਕਿ ਤੁਹਾਡੀ ਅੱਜ ਵੈਡਿੰਗ ਐਨਵਰਸਰੀ ਵੀ ਔਰ ਕੱਲ੍ਹ ਮੇਰੀ ਆਪਣੀ ਬਰਥਡੇ ਹੈ, ਠੀਕ ਹੈ ਜੀ, 43rd ਆਫ ਮਾਈ ਬਰਥਡੇ ਔਰ ਇੱਧਰ ਐਨਵਰਸਰੀ ਹੈ ਇਹਨਾਂ ਦੀ। ਪਿੱਛੇ ਮੈਂ ਕਹਾਂਗਾ ਕਿ ਸਾਡੇ ਕਾਫੀ ਗਰੁੱਪਸ ਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਨੇ, ਖਾਸ ਕਰਕੇ ਸਿੱਖ ਮੁਸਲਿਮ ਫਰੈਂਡਸ਼ਿਪ ਮਿਸ਼ਨ ਜਿਹੜਾ ਉਹਦੇ ਵਿੱਚ ਕਾਫੀ ਲੋਕਾਂ ਦੀ ਮੈਂ ਦੇਖ ਰਿਹਾ 1 ਸਪਤੰਬਰ ਤੋਂ ਲੈ ਕੇ ਅਤੇ 20 ਸਪਤੰਬਰ ਤੱਕ ਕਾਫੀ ਅਣਗਿਣਤ ਲੋਕਾਂ ਦੀਆਂ ਵੈਡਿੰਗ ਐਨਵਰਸਰੀਜ਼, ਬਰਥਡੇ, ਉਹ ਸਾਰਾ ਕੁਝ ਮੈਂ ਕਹਿ ਰਿਹਾ ਸਪਤੰਬਰ ਦੇ ਵਿੱਚ ਹੀ ਹੋਣਾ ਸੀ। ਕਾਵਿਸ਼ ਜਿਹੜੀ ਹੈ ਦੁਨੀਆਂ ਦੇ ਵਿੱਚ ਘੱਟ ਲੋਕ ਕਰਦੇ ਨੇ ਕਿ ਆਪਣੇ ਘਰ, ਮੈਂ ਦੇਖਿਆ ਕਿ ਮੈਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਸੀ ਕਿਉਂਕਿ ਬੀਂਗ ਏ ਰਿਸਰਚਰ ਮੈਂ ਚਕਵਾਲ ਕੀ ਨਾਰਥ ਵੈਸਟ ਦਾ ਇੱਕ ਇੱਕ ਕੋਨਾ ਛਾਨ ਮਾਰਿਆ, ਜਿੰਨੇ ਵੀ ਮੈਂ ਕਹਾਂਗਾ ਕਿ ਵੱਡੇ ਮਹਾਨ ਬੰਦੇ ਹੋਏ ਨੇ ਉਹਨਾਂ ਦੇ ਆਪਣੇ ਘਰ ਪੱਕੇ ਨਹੀਂ, ਉਹਨਾਂ ਦੀਆਂ ਆਪਣੀਆਂ ਹਵੇਲੀਆਂ ਨਹੀਂ, ਪਿੰਡ ਨੂੰ ਜਾਣ ਵਾਲਾ ਰਾਹ ਪੱਕਾ ਹੈ, ਪਿੰਡ ਦਾ ਖੂਹ ਪੱਕਾ ਹੈ, ਪਿੰਡ ਦੀ ਸਰ ਪੱਕੀ ਹੈ, ਪਿੰਡ ਦੀ ਬੰਨ ਪੱਕੀ ਹੈ, ਪਿੰਡ ਦਾ ਸਕੂਲ ਪੱਕਾ ਹੈ। ਯਾਰ ਕੀ ਜਜ਼ਬਾ ਸੀ ਉਹਨਾਂ ਲੋਕਾਂ ਦਾ, ਅੱਜ ਉਹ ਜਜ਼ਬਾ ਕਿੱਥੇ ਚਲਾ ਗਿਆ? ਮੈਂ ਹਮੇਸ਼ਾ ਆਪਣੀ ਵੀਡੀਓਜ਼ ਦੇ ਅੰਦਰ ਜਦੋਂ ਐਕਸਪਲੋਰ ਕਰਨਾ ਵਾ, ਖਾਸ ਕਰਕੇ ਨੌਰਥ ਵੈਸਟ ਨੂੰ, ਤਾਂ ਉਸ ਵੇਲੇ ਮੈਂ ਗੱਲ ਕਰਨਾ ਵਾਂ ਕਿ ਇੱਕ ਜਜ਼ਬੇ ਦੀ ਉਹ ਜ਼ਰੂਰਤ ਹੈ, ਉਹ ਜਜ਼ਬਾ ਤੁਸੀਂ ਦੇਖੋ ਕਿ ਦਿੱਲੀ ਤੋਂ ਉੱਠ ਕੇ ਦੁਬਾਰਾ ਚਕਵਾਲ ਦੇ ਵਿੱਚ ਵਾਪਸ ਪਹੁੰਚਿਆ, ਇਹ ਉਹ ਮਿੱਟੀ ਚਕਵਾਲ ਦੀ, ਪਹਿਲੇ ਦਿੱਲੀ, ਦਿੱਲੀ ਤੋਂ ਫਿਰ ਦੁਬਾਰਾ ਚਕਵਾਲ, ਆਪਣੇ ਫੁੱਟਸਟੈਪਸ, ਆਪਣੇ ਫੋਰ ਫਾਦਰਸ ਦੇ ਜਿਹੜੇ ਫੁੱਟਸਟੈਪਸ ਨੇ ਜਾਂ ਉਹਨਾਂ ਦੇ ਸਟੋਨ ਲੇਟ ਬਾਏ ਨੇ, ਉਹਨਾਂ ਨੂੰ ਦੁਬਾਰਾ ਤੋਂ ਉਸ ਪਲੇਸ ਦੇ ਉੱਤੇ ਰੱਖਣ ਵਾਸਤੇ ਕਦੀ ਪਹੁੰਚਦੇ ਨੇ ਔਰ ਕਦੀ 100 ਸਾਲਾਂ ਤਕਰੀਬਾਤ। ਮੈਂ ਕਹਾਂਗਾ ਮੇਰਾ ਤਹਿ ਦਿਲ ਨੂੰ ਕਿ ਬੀਂਗ ਇੱਕ ਪੰਜਾਬੀ ਪੁੱਤਰ ਔਰ ਇੱਕ ਪਾਕਿਸਤਾਨੀ ਪੁੱਤਰ ਹੋਣ ਦੇ ਨਾਤੇ ਮੇਰਾ ਤੁਹਾਡਾ ਵੱਡਿਆਂ ਨੂੰ ਤੁਹਾਡੇ ਨੂੰ ਸਲੂਟ ਹੈ ਕਿ ਜਿਨ੍ਹਾਂ ਨੇ ਉਸ ਇਲਾਕੇ ਦੇ ਵਿੱਚ ਸਾਰਾ ਕੁਛ ਆ ਕੇ ਕੀਤਾ ਜਿੱਥੇ ਕਿ ਇਨਸਾਨ ਸੋਚ ਸਕਦਾ। ਜਦ ਤੱਕ ਕਿ ਮੈਂ ਦੇਖੋ 2001 ਦੇ ਵਿੱਚ ਮੈਂ ਇੱਥੇ ਆ ਰਿਹਾ ਔਰ ਮੈਨੂੰ ਨਹੀਂ ਪਤਾ ਕਿ ਇੰਨੀ ਵੱਡੀ ਔਰ ਵਾਸਟ ਹਿਸਟਰੀ ਜਿਹੜੀ ਹੈ
ਉਹ ਡਿਸਟ੍ਰਿਕਟ ਚਕਵਾਲ ਦੇ ਵਿੱਚ ਵੀ ਫੈਲੀ ਹੋਈ ਹੈ। ਅਮੇਜ਼ਿੰਗ ਜੀ। ਔਰ ਸੈਲੂਟ ਇੱਥੇ ਦੀ ਜਿਹੜੀ ਪਹਿਲੇ ਵੀ ਜਦੋਂ ਆਇਆ ਸੀ ਕਿ ਚਕਵਾਲ ਇਜ਼ ਨੰਬਰ 1 ਇਨ ਲਿਟਰੇਸੀ ਇਨ ਪਾਕਿਸਤਾਨ। ਜੀ ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਚਕਵਾਲ ਦਾ ਲਿਟਰੇਸੀ ਰੇਟ। ਔਰ ਦੂਸਰਾ ਜੋ ਆਰਮੀ ਸਰਵਿਸਿਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚ ਚਕਵਾਲ ਦੀ ਬਹੁਤ ਵੱਡੀ ਦੇਣ ਹੈ। ਔਰ ਇਹੀ ਇੰਸਟੀਟਿਊਟ ਨੇ, ਇਹੀ ਉਹ ਜਿਹੜੇ ਕਾਲਜਿਸ ਨੇ, ਸਕੂਲਸ ਨੇ ਜਿੱਥੋਂ ਲੋਕ ਪੜ੍ਹ ਕੇ ਔਰ ਅੱਗੇ ਨਿਕਲੇ ਨੇ। ਔਰ ਮੈਂ ਸਕੂਲ ਦੀ ਟੀਮ ਨੂੰ ਸਭ ਤੋਂ ਜ਼ਿਆਦਾ, ਮੈਂ ਉੱਥੇ ਸੰਤ ਸਿੰਘ ਖਾਲਸਾ ਹਾਈ ਸਕੂਲ ਦੇ ਵਿੱਚ ਵੀ ਉਹਨਾਂ ਦੀ ਟੀਮ ਨੂੰ ਔਰ ਬਹੁਤ ਜ਼ਿਆਦਾ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਕਿ ਇਹਨਾਂ ਨੇ ਇੱਕ ਇੱਕ ਨੀਂਹ ਪੱਥਰ ਜਿਹੜਾ ਜਿਹਦੇ ਮੁਤਲਕ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਸਟੋਨ ਲੇਟਦਾ ਹੈ। ਮੈਂ ਜ਼ਿਆਦਾ ਗੱਲ ਕਰਨਾ ਹੁੰਦਾ ਵਾਂ ਪ੍ਰਾਇਮਰੀ ਸੋਰਸ, ਸੈਕੰਡਰੀ ਸੋਰਸਿਸ ਦੀ। ਹਿਸਟਰੀ ਕੰਪਾਇਲ ਕਰਨ ਤੋਂ ਪਹਿਲੇ ਤੁਸੀਂ ਦੇਖਦੇ ਹੋ ਉੱਥੇ ਦੇ ਜਿਹੜੇ ਬੁਨਿਆਦੀ ਪੱਥਰ ਲੱਗੇ ਹੁੰਦੇ ਨੇ ਉਹ ਤੁਹਾਨੂੰ ਕੀ ਦੱਸਦੇ ਨੇ। ਇਸ ਵਾਸਤੇ ਕਿ ਜਦੋਂ ਤੁਸੀਂ ਕਿਤੇ ਵੀ ਹਿਸਟਰੀ ਪੜ੍ਹਨ ਦੀ, ਤਵਾਰੀਖ ਪੜ੍ਹਨ ਲਈ ਜਾਂਦੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲੇ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ ਜਿਹੜੀ ਪ੍ਰਾਇਮਰੀ ਸੋਰਸਿਸ ਨੇ। ਅਤੇ ਮੈਂ ਕਹਾਂਗਾ ਸੈਲੂਟ ਹੈ ਇਹਨਾਂ ਨੂੰ ਔਰ ਇਹਨਾਂ ਦੀ ਟੀਮ ਨੂੰ ਔਰ ਇਹਨਾਂ ਦੇ ਬੱਚਿਆਂ ਨੂੰ ਜਿਹੜੇ ਪਹਿਲੇ ਗੁਜ਼ਰੇ ਨੇ, ਜਿਹੜੇ ਹੁਣ ਨੇ। ਕੀ ਮਜਾਲ ਹੈ ਕਿ ਕਿਸੇ ਪੱਥਰ ਨੂੰ ਕਿਸੇ ਨੇ ਇੰਝ ਕਰਕੇ ਲੀਕ ਵੀ ਮਾਰੀ ਹੋਵੇ। ਥੈਂਕ ਯੂ ਜੀ। ਇਹਦੇ ਨਾਲ ਹੀ ਮੈਂ ਕਹਾਂਗਾ ਕਿ ਖਾਲਸਾ ਰਾਜ ਫੁੱਟ ਸਟੈਪਸ ਇਨ ਪਾਕਿਸਤਾਨ ਜੀ ਪਲੀਸ। ਖਬਰ ਮਿਲੀ ਕਿ ਜਦੋਂ ਮੈਂ ਆਖਰੀ 4 ਤਸਵੀਰਾਂ ਜਾਂ 6 ਤਸਵੀਰਾਂ ਪੋਸਟ ਕੀਤੀਆਂ ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਸਕੂਲ ਦੀ ਇਮਾਰਤ ਜਿਹੜੀ ਹੈ ਮੇਨ ਹੈ ਉਹਨੂੰ ਢਾ ਕੇ, ਕਿਉਂਕਿ ਉਹ ਖਰਾਬ ਹੋ ਚੁੱਕੀ ਸੀ। ਜੀ ਬਿਲਕੁਲ, ਮੈਂ ਸਾਰੀਆਂ ਦਿਖਾਈਆਂ ਸਨ। ਉਹ ਆਈ ਜਿਹੜੀ ਹੈ ਉਹ ਜਿਹੜੀ ਵੀਡੀਓ ਮੇਰੀ ਆਖਰੀ ਵੀਡੀਓ ਸੀ, ਉਹ ਮੇਰੀਆਂ 6 ਤਸਵੀਰਾਂ ਜਿਹੜੀਆਂ ਸਨ ਆਖਰੀ ਤਸਵੀਰਾਂ ਸਨ। ਫਿਰ ਮੈਂ ਕਹਾਂਗਾ ਕੁਛ ਚਕਵਾਲ ਦੇ ਲੋਕਲ ਪੇਜਸ ਸਨ ਉਹਨਾਂ ਦੇ ਉੱਤੇ ਵੀ, ਜਦੋਂ ਮੈਨੂੰ ਉੱਥੋਂ ਹੀ ਮਿਲੀ ਇਨਫੋਰਮੇਸ਼ਨ ਕਿ ਵੀ ਉਹਨੂੰ ਰੈਨੋਵੇਟ ਕੀਤਾ ਜਾ ਰਿਹਾ। ਬਾਹਰ ਕੈਫ ਪੁਰਾਣੀ ਚੀਜ਼ ਪੁਰਾਣੀ ਹੁੰਦੀ ਹੈ, ਉਹਨੂੰ ਵੇਖ ਕੇ ਇੱਕ ਵਾਰੀ ਦਿਲ ਹਿਲਦਾ ਜ਼ਰੂਰ ਹੈ, ਲੇਕਿਨ ਨਿਊ ਬਿਲਡਿੰਗ ਵੀ ਜਿਹੜੀ ਹੈ ਉਹਨਾਂ ਦੀ 3rd ਜਨਰੇਸ਼ਨ ਤੋਂ ਸਟੋਨ ਲੇਟ ਬਾਈ ਜਿਹੜਾ ਸੀ ਰੱਖਿਆ ਗਿਆ। ਡਾਕੂ ਸਾਹਿਬ ਪਲੀਜ਼। ਖੋਖਰਾਂ ਬਰਾਦਰੀ ਦਾ ਸਾਰਿਆਂ ਦਾ ਮੈਂ ਸ਼ੁਕਰ ਗੁਜ਼ਾਰ ਹਾਂ। ਇਨਸ਼ਾਅੱਲਾ ਜਦੋਂ ਰੱਬ ਨੇ ਮੌਕਾ ਦਿੱਤਾ ਫਿਰ ਦੇਖਾਂਗੇ ਇਨਸ਼ਾਅੱਲਾ। ਰੱਬ ਰੱਖਾ ਜੀ। ਥੈਂਕ ਯੂ।